फाजिल्का के गांव सैदौके में हुए एक सड़क हादसे में एक वृद्ध महिला के सर पर चोट आने से वे घायल हो गयी, जिसके बाद उसके परिजनों द्वारा उसे उपचाराधीन सिविल अस्पताल फाजिल्का में दाखिल करवाया गया है, जहां पर उसकी हालत काफी नाजुक बनी हुई है। ਮਾਤਾ ਸਾਡੀ ਇੱਥੋਂ ਮਿਆਣੀ ਤੋਂ ਬੰਦਗੀ ਤੋਂ ਵਾਪਸ ਪੈਦਲ ਆਦੀ ਸਾਈਡ 'ਤੇ ਚੱਲੇ ਸੀਗੇ। ਰਾਣੇ ਤੋਂ ਜਦੋਂ ਅੱਗੇ ਕ੍ਰੋਸ ਕੀਤਾ ਨਾ ਇਹਨਾਂ ਨੂੰ, ਪਿੱਛੋਂ ਗੱਡੀ ਆ ਰਹੀ ਸੀਗੀ ਅਸਤੇ ਕਲਾਂ ਦਾ ਬਲਵਿੰਦਰ ਸਿੰਘ ਜਿਹੜਾ ਚਲਾਉਣ ਵਾਲਾ ਸੀਗਾ, ਉਹ ਪਹਿਲੇ ਤਾਂ ਮੋਟਰਸਾਈਕਲ ਵਾਲੇ ਨਾਲ ਕ੍ਰੋਸ ਕੀਤੀ ਹੈ, ਉਹਦੇ ਵਿੱਚ ਮਾਰਨ ਲੱਗਿਆ। ਫਿਰ ਇੱਧਰ ਮੇਰੀ ਮਾਤਾ ਅਤੇ ਇੱਕ ਮੇਰੇ ਗੁੜੀਆ ਚੱਲੀ ਸੀਗੀ ਤੌਰ 'ਤੇ, ਫਿਰ ਉਹਨਾਂ ਦੇ ਵਿੱਚ ਮਾਰ ਕੇ ਅਤੇ ਕਲਾਂ ਦੀ ਗੱਡੀ ਭਜਾ ਕੇ ਅਤੇ ਆਪਦੇ ਘਰ ਲੈ ਗਿਆ। ਫਿਰ ਅਸੀਂ ਉਹਦੇ ਘਰੇ ਵੀ ਗਏ ਸੀਗੇ, ਨੰਬਰ ਤੋਂ ਪਤਾ ਕੀਤਾ ਜੀ, ਜਿਨ੍ਹਾਂ ਨੇ ਚੱਕਿਆ ਉਹਨਾਂ ਨੇ ਵੀ ਦੱਸਿਆ ਵੀ ਆਹ ਗੱਡੀ ਨੰਬਰ ਹੈ ਜੀ। ਫਿਰ ਅਸੀਂ ਉਹਨਾਂ ਦੇ ਘਰੇ ਗਏ, ਉਹ ਕਹਿੰਦਾ ਪਹਿਲਾਂ ਤਾਂ ਮੰਨ ਗਿਆ ਸੀਗਾ, ਉਹਦੇ ਮਾਤਾ ਪਿਤਾ ਫਿਰ ਸਾਡੇ ਘਰੇ ਆਏ, ਉਹ ਕਹਿੰਦੇ ਵੀ ਚਲੋ ਮੁੰਡੇ ਤੋਂ ਗਲਤੀ ਹੋ ਗਈ ਹੈ, ਵੀ ਸਾਨੂੰ ਇਹ ਗਲਤ ਤਾਂ ਹੈ ਵੀ ਸਾਨੂੰ ਜਾ ਕੇ ਇਹਨੇ ਦੱਸਿਆ ਨਹੀਂ ਵੀ ਮੇਰੇ ਕੋਲ ਗੱਡੀ ਲੱਗ ਗਈ ਹੈ। ਅਸੀਂ ਜਦੋਂ ਗਏ ਉਦੋਂ ਉਹਨੇ ਸਾਰਾ ਕੁਛ ਬਿਆਨ ਦੇ ਦਿੱਤੇ ਜੀ। ਉਹ ਕਹਿੰਦਾ ਮੇਰੇ ਕੋਲ ਗੱਡੀ ਨਾਲ ਟੱਚ ਹੋਈ ਹੈ ਮਾਤਾ ਦੇ ਨਾਲ, ਅਤੇ ਅਸੀਂ ਉਹਨੂੰ ਇਹੋ ਹੀ ਕਿਹਾ ਸੀ ਵੀ ਤੂੰ ਚੱਕ ਕੇ ਕਿਸੇ ਡਾਕਟਰ ਕੋਲ ਲੈ ਜਾਂਦਾ, ਵੀ ਸਾਨੂੰ ਗੁੱਸਾ ਰੰਜ ਕੋਈ ਸੀਗਾ, ਨਾ ਹੀ ਅਸੀਂ ਕੋਈ ਕਾਰਵਾਈ ਕਰਨੀ ਸੀਗੀ, ਹੁਣ ਸਾਨੂੰ ਇਨਸਾਫ ਚਾਹੀਦਾ। ਸੱਟ ਇੱਕ ਤਾਂ ਦਿਮਾਗ ਵਾਲੀ ਲੱਗ ਗਈ ਜੀ, ਜਿਵੇਂ ਬੈਕ ਸਾਈਡ ਇਵੇਂ ਡਿੱਗ ਪਈ ਆ, ਸਾਈਡ ਵੱਜੀ ਨਾ, ਅਤੇ ਆ ਪਸਲੀਆਂ ਦੱਬੀਆਂ ਗਈਆਂ, ਇੱਕ ਮਣਕਾ ਦੱਬਿਆ ਗਿਆ ਜੀ। ਇਹਨਾਂ ਦੀ ਤਾਂ ਨਾਜ਼ੁਕੀ ਜੀ ਹੈ, ਨਾ ਤਾਂ ਬੋਲ ਸਕਦੇ ਹੈ ਨਾ ਕੋ ਦੱਸ ਸਕਦੇ ਆ ਵੀ ਕੀ ਹੋਇਆ ਕੀ ਨਹੀਂ, ਉਵੇਂ ਡਿੱਗਦੇ ਆ ਸਾਰ ਬੇਹੋਸ਼ ਹੋ ਗਏ ਜੀ। ਗੱਲਬਾਤ ਨਹੀਂ ਕਰ ਸਕਦੇ? ਨਹੀਂ ਕਰ ਸਕਦੇ ਜੀ, ਪੁਲਿਸ ਵਾਲੇ ਅੱਜ ਹੀ ਆਏ ਆ ਜੀ। ਕਾਰਵਾਈ ਤਾਂ ਅਸੀਂ ਇੱਥੋਂ ਡਾਕਟਰਾਂ ਨੂੰ ਪੁੱਛਿਆ ਸੀਗਾ, ਕਹਿੰਦੇ ਅਸੀਂ ਤਾਂ ਰੁਕਾ ਭੇਜ ਦਿੱਤਾ ਸੀਗਾ, ਅਤੇ ਉਹ ਵੀ ਬਿਆਨ ਲੈਣੇ ਉਹਨਾਂ ਦਾ ਹੱਕ ਬਣਦਾ ਜੀ। ਬਲਵਿੰਦਰ ਸਿੰਘ ਹਸਪਤਾਲਾਂ ਤੋਂ ਹੈ ਜੀ, ਉਹਦੇ ਇੱਕ ਤਾਂ ਬਾਂਹ ਮਾਰੀ ਹੋਈ ਹੈ, ਸਰਕਾਰੀ ਪਤਾ ਨਹੀਂ ਕਹਿੰਦੇ ਮੁਲਾਜ਼ਮ ਲੱਗਿਆ ਹੋਇਆ, ਇਹੋ ਹੀ ਪੁਲਿਸ ਮੁਲਾਜ਼ਮ ਕਹਿੰਦੇ ਲੱਗਿਆ। ਅਸੀਂ ਤਾਂ ਕਹਿੰਦੇ ਇਹਨੂੰ ਸਹੀ ਸਲਾਮਤ ਇਲਾਜ ਜੋ ਵੀ ਹੁੰਦਾ ਬਣਦਾ ਕਰਾ ਦੇਣ, ਜ਼ਿਆਦਾ ਤੁਰਦੀ ਫਿਰਦੀ ਹੋ ਜਾਏ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਡਾਕਟਰ ਤਾਂ ਕਹਿੰਦੇ ਅੱਗੇ ਰੈਫਰ ਕਰਨੇ ਆ ਜੀ, ਇੱਥੇ ਨਹੀਂ ਠੀਕ ਹੋ ਸਕਦਾ ਜੀ। ਅਸੀਂ ਹੁਣ ਗਰੀਬ ਬੰਦੇ ਕਿੱਥੋਂ ਲਿਜਾਵਾਂਗੇ ਜੀ, ਨਾ ਸਾਡੇ ਕੋਲ ਇੰਨੀ ਪਹੁੰਚ ਹੈਗੀ ਜੀ। ਐਕਸੀਡੈਂਟ ਹੋਇਆ ਸੀ ਜੀ, ਐਤਵਾਰ ਸ਼ਾਮ 5:45 ਵਜੇ, ਕਾਰ ਪਿੱਛੋਂ ਵੱਜੀ ਸੀ, ਇਹ ਪੈਦਲ ਤੁਰੇ ਜਾਂਦੇ ਸੀ ਆਪਦੀ ਸਾਈਡ 'ਤੇ, ਅੰਦਰੂਨੀ ਸੱਟ ਹੈ ਸਿਰ ਵਿੱਚ ਕਹਿੰਦੇ ਨੇ, ਅਤੇ ਇੱਕ ਮਣਕਾ ਕਹਿੰਦੇ ਨੇ ਪਸਲੀ ਹੈ, ਹਾਲਤ ਤਾਂ ਮਾੜੀ ਹੈ, ਨਹੀਂ ਬੋਲ ਸਕਦੇ। ਡਾਕਟਰ ਤਾਂ ਕਹਿੰਦੇ ਨੇ ਹੈਗਾ ਰੈਫਰ ਕਰੋ, ਪਤਾ ਨਹੀਂ ਹੁਣ ਡਾਕਟਰ ਕੀ ਕਹਿੰਦੇ ਨੇ ਵੀ ਇਲਾਜ ਨਹੀਂ ਹੈ ਤਾਂ, ਅਸੀਂ ਤਾਂ ਕਿਹਾ ਵੀ ਇਲਾਜ ਕਰੋ ਇੱਥੇ, ਕਹਿੰਦੇ ਨਹੀਂ ਇਲਾਜ, ਅਸੀਂ ਤਾਂ ਇਨਸਾਫ ਮੰਗਦੇ ਹਾਂ ਵੀ ਜਿੰਨਾ ਗੱਡੀ ਮਾਰੀ ਹੈ ਕਾਰਵਾਈ ਪੂਰੀ ਕੀਤੀ ਜਾਵੇ। ਪੁਲਿਸ ਵਾਲੇ ਬਿਆਨ ਲੈ ਗਏ ਨੇ, ਬਾਕੀ ਹਾਲੇ ਕਾਰਵਾਈ ਪੂਰੀ ਨਹੀਂ ਹੋ ਰਹੀ, ਉਹ ਕਹਿੰਦੇ ਕਾਰਵਾਈ ਕਰਨੇ।